ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਸਰਗਵਾਸੀ ਸਰਦਾਰ ਜੋਗਿੰਦਰ ਸਿੰਘ ਜੀ ਐਕਸ ਚੇਅਰਮੈਨ ਗੁਰਦੁਆਰਾ ਪ੍ਰਬੰਧਕ ਕਮੇਟੀ ਗ੍ਰੇਟਰ ਕੈਲਾਸ਼ ਦੀ ਉਹਨਾਂ ਦੀ ਯਾਦ ਦੇ ਵਿੱਚ ਤੀਜੀ ਵਰਸ਼ਗੰਢ ਮਨਾਈ ਜਾ ਰਹੀ ਹੈ। ਜਿਵੇਂ ਕਿ ਆਪ ਜੀ ਭਲੀ ਭਾਂਤ ਜਾਣੂ ਹੋ, ਚੇਅਰਮੈਨ ਸਰਦਾਰ ਜੋਗਿੰਦਰ ਸਿੰਘ ਜੀ ਨੇ ਇਸ ਗੁਰਘਰ ਲਈ ਅਥਾਹ ਪਿਆਰ ਸ਼ਰਧਾ ਦੇ ਨਾਲ ਗੁਰੂ ਘਰ ਦੀ ਉਸਾਰੀ ਕੀਤੀ ਅਤੇ ਅੱਜ ਗ੍ਰੇਟਰ ਕੈਲਾਸ਼ ਦੀ ਸਾਰੀ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਸਮੁੱਚਾ ਪਰਿਵਾਰ ਸਾਧ ਸੰਬੰਧੀ ਅੱਜ ਉਸ ਪਿਆਰੇ ਉਸ ਮਿੱਠੇ ਵੀਰ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਆਓ ਸ਼ੁਰੂਆਤ ਕਰੀਏ ਭਾਈ ਸਾਹਿਬ ਭਾਈ ਰੰਗੀਲ ਸਿੰਘ ਜੀ ਦੇ ਸੰਗਤਾਂ ਨੂੰ ਕੀਰਤਨ ਦੇ ਨਾਲ ਜੋੜਨ। ਜਿਹਵਾ ਇੱਕ ਕਵਣ ਗੁਣ ਕਹੀ ਹੈ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿ ਨਹੀਂ ਹੈ। ਕੋਟ ਪਰਾਧ ਹਮਾਰੇ ਖੰਡੋ, ਅਨਪ ਵਿਧੀ ਸਮਝਾਓ, ਹਮ ਅਗਿਆਨ ਅਲਭ ਮਤ ਤੋਰੀ, ਤੁਮ ਆਪ ਗੁਫਤਮ ਪੇਸ਼ ਤੋਦਰ ਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਅੈਬ ਪਰਵਦਗਾਰ, ਵਾਹਿਗੁਰੂ ਵਾਹਿਗੁਰੂ ਹੈ।
निर्घर वासना भरिया रे गुरु नानक जिन सुनिया से फिर घर वासना भरिया
ਸੁਣਿਆ ਸੇ ਫਿਰ ਗਰਵਾਸ ਨਾ ਪਰਿਆ
राम नाम जपला,
मैं बेनती करांगा भाई साहब भाई बहादुर सिंह जी ते उन्हां दे जथे नूं हजूरी रागी गुरद्वारा ग्रेटर कैलाश आप जी नूं कीर्तन दे नाल जोड़नगे। आओ भाई साहब भाई बहादुर सिंह जी ते उन्हां पासों कीर्तन सरवण करो जी। वाहिगुरु जी का खालसा वाहिगुरु जी की फतेह। एक ओंकार सतनाम करता पुरख निरपो अकाल मूरत अजूनी सैपन गुर परसा गुर परसा नानक जिन सुनिया देखिया से फिर घर बासना परियारी गुरु नानक जिन सुनिया बेनती करे बाबी हा बेनती करे बाबी हा बेनती करे बाबी हा बेनती करे कर कृपा दे हो
सफल है मेरी जिंदुड़िए सावेला सो मूर्त सावेला सो मूर्त सा कड़ी सो महुत सफल है मेरी जिंदुड़िए जित हर मेरा
मन बिलास पैसा है
सिमर सिमर वाहिगुरु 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 वाहेगुरु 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 नानक प्रभ पूरन पैज रखाई प्रभ पूरन पैज रखाई हर सिमर सिमर आनंद कर नानक प्रभ पूरन पैज रखाई प्रभ पूरन पैज रखाई जा तुझ
खसम का नाम तिनके सद बलहारे जाओ जो जान ले है जो जान ले ਕਾਰੇ ਰਾਹੀਂ ਸਵਾਗਤ ਕਰੀਏ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲੇ ਵਾਲਿਆਂ ਦੇ ਬੋਲੇ ਸੋਨਿਹਾ ਇੱਕ ਮਨ ਪੁਰਖ ਤੇ ਆਏ ਬਰਦਾਤਾ संत सहार सदा बिखेयता तास चरण ले हृदय बसाओ तो ਮਲਾਰ ਮਹੱਲਾ ਚੌਥਾ ਰਾਮ ਰਾਮ ਬੋਲ ਭਾਗੀ
कोई
Oh,
Oh,
नानक मैं यही परोसे
सुखदाई दुख पंजन तेरा नाम जी दुख पंजन तेरा नाम आठ पहर आराधिए पूरन सतगुर ज्ञान हर हर तेरा नाम है दुख मेटन हारा हर को नाम सदा सुखदाई हर का नाम अमृत जल निर्मल एह औकत जग सारा प्रसाद कह जन पीपन पावो मोख द्वारा हर को नाम सदा सुखदाई हर को नाम सदा सुखदाई हर को नाम सदा सुखदाई मात पिता सुत मीत न पाई मन उहा नाम तेरे संग सहाई जह महाप्यान दूत जम दले कह केवल नाम संग तेरे चले जह मुश्कल हो वै अत पारी हर को नाम किन माहे उदारी सबल श्रेष्ठ को राजा दुखिया हर का नाम जपत होए सुखिया हर का नाम जपत होए सुखिया जागो से मर अजामल उतरियो जागो से मर अजामल उतरियो कनका भूगत पाई हर नाम सदा नाम सदा सुखदाई नाम सदा सुखदाई वाहगुरु शब्द गुरु चवर तख्त छत्र दे मालिक ज्ञान दे महासागर भगत वशल अनाथा दे नाथ सर्व प्रतपालक गुरुआं दे गुरु राजान राज पानान पान देवान देव उपमा महान सतगुरु चवर छत्र तख्त दे मालिक धन धन साहिब श्री गुरु ग्रंथ साहिब जी महाराज जिन्हां दी पावन पवित्र गोद अंदर हर साल दी तरह दरों घरों वरसाए हुए गुरु घर दे सेवादार सरदार जोगिंदर सिंह जी जिन्हां दी याद नूं समर्पित तीसरा महान गुरमत समागम जिस दे अंदर आप जी रात्रि दे दीवान समय संगती रूप विच हाजरी भर रहे हो जिन्ने शरीर जुड़े हाँ मन बिरतियां दी एकाग्रता रसना दी पवित्रता लई जोजी प्रीतम सरबंस दानी बादशाह दरवेश बेकसारा यार गुरु गोबिंद सिंह साहिबे कमाल जी वल्लों बख्शिश कीती होई फतेह दीनता सहित प्रवान करनी कोई भी रसना कोई भी जुबान अजे ही ना होवे जिथों आवाज ना आवे सारी संगत आखो जी वाहे गुरु जी का खालसा
ਵਾਹਿਗੁਰੂ ਜੀ ਕੀ ਫਤਿਹ। ਕੁਝ ਯਾਦਾਂ ਮਨਾਈਆਂ ਜਾਂਦੀਆਂ ਨੇ, ਕੁਝ ਯਾਦਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਯਾਦ ਕਰਨ ਦੀ ਲੋੜ ਨਹੀਂ, ਇੱਕ ਯਾਦ ਬਣ ਕੇ ਜ਼ਿੰਦਗੀ 'ਚ ਵਸ ਜਾਂਦੀਆਂ। ਔਰ ਗੁਰੂ ਘਰ ਵਿੱਚ ਸੇਵਾ ਸਿਮਰਨ, ਪੰਥ ਗ੍ਰੰਥ ਕਲਮ ਕਿਰਪਾਨ ਬਾਣੀ ਬਾਣਾ, ਸੇਵਾ ਸਿਮਰਨ ਪੰਗਤ ਸੰਗਤ ਊੜਾ ਜੂੜਾ ਪੱਗ ਤੇ ਚੁੰਨੀ, ਆ ਜਿਹੜਾ ਦੋ ਪਹਿਲੂਆਂ 'ਚ ਜ਼ਿੰਦਗੀ ਬਸਰ ਕਰਦਾ ਹੈ, ਇਹਨਾਂ ਨੂੰ ਯਾਦ ਕਰਨ ਦੀ ਲੋੜ ਨਹੀਂ, ਇਹ ਯਾਦ ਬਣ ਕੇ ਵਸ ਜਾਂਦੇ ਹਨ। ਸੋ ਜਿੱਥੋਂ ਤੱਕ ਸਾਡੇ ਘਰ ਅੰਦਰ ਚਾਹੇ ਕਿਸੇ ਦੀ ਯਾਦ ਅੰਦਰ ਉਹਨੂੰ ਬਰਸੀ ਆਖੋ, ਚਾਹੇ ਉਹਦੇ ਜਨਮ ਦੇ ਉੱਤੇ ਉਹਨੂੰ ਜਨਮ ਦਿਨ ਆਖੋ, ਚਾਹੇ ਉਹਦੇ ਮਰਨ ਦੇ ਉੱਤੇ ਉਹਨੂੰ ਅੰਤਮ ਦਿਨ ਆਖੋ, ਚਾਹੇ ਉਹ ਮਿਲਨ ਹੈ ਵਿਛੋੜਾ ਹੈ ਖੁਸ਼ੀ ਹੈ ਗਮੀ ਹੈ, ਕੋਈ ਵੀ ਜ਼ਿੰਦਗੀ ਦਾ ਪੱਖ ਹੈ ਸੰਸਕਾਰ ਹੈ, ਬਾਕੀ ਮਤਾਂ ਮਤਾਂਤਰਾਂ ਦੇ ਨਾਲੋਂ ਸਿੱਖ ਨਵੇਕਲਾ ਵੱਖਰਾ ਨਿਆਰਾ ਹੈ, ਜਿਹਦੀ ਜ਼ਿੰਦਗੀ ਦੇ ਅੰਦਰ ਕੋਈ ਵੀ ਕਿਸੇ ਕਿਸਮ ਦਾ ਸੰਸਕਾਰ ਆ ਜਾਏ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ ਜਾਏ, ਗੁਰਤਾ ਗੱਦੀ ਦਿਵਸ ਆ ਜਾਏ, ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਗੁਰਤਾ ਗੱਦੀ ਦਿਵਸ ਸ਼ਹੀਦੀ ਦਿਹਾੜੇ ਗੁਰਸਿੱਖਾਂ ਦੇ ਜਨਮ ਦਿਨ ਹੋਣ, ਅਸੀਂ ਜਦੋਂ ਵੀ ਮਨਾਉਂਦੇ ਹਾਂ ਤਾਂ ਕੇਵਲ ਪਰਿਕਰਮਾ ਨਾਮ ਦੀਆਂ ਕਰਦੇ ਹਾਂ, ਉਸ ਸੱਚ ਨੂੰ ਜਾਣਨ ਲਈ ਸਾਹਿਬ ਜੀ ਨੇ ਸਾਨੂੰ ਇਹ ਰਸਮ ਨਹੀਂ ਦਿੱਤੀ, ਮਰਿਆਦਾ ਦਿੱਤੀ, ਕੋਈ ਰੀਤੀ ਰਿਵਾਜ ਦੁਨਿਆਵੀ ਨਹੀਂ, ਇੱਕ ਡਿਸਿਪਲਨ ਸਿੱਖ ਲਾ ਦਿੱਤਾ ਹੈ, ਜ਼ਿੰਦਗੀ ਦੇ ਅੰਦਰ ਜਨਮੰਗ ਤਾਂ ਮਰਨੰਗ, ਹਰਖੰਗ ਤਾਂ ਸੋਗੰਗ, ਭੋਗੰਗ ਤਾਂ ਰੋਗੰਗ, ਆ ਦੋ ਪੱਖ ਨੇ ਬੰਦਿਆ ਤੂੰ ਬਦਲ ਨਹੀਂ ਸਕਦਾ, ਇਸ ਜਨਮ ਹੋਇਆ ਹੈ ਇਹਦੇ ਨਾਲ ਮੌਤ ਜੁੜੀ, ਨਾ ਕੋਈ ਜਨਮ ਨੂੰ ਬਦਲ ਸਕਦਾ ਹੈ ਨਾ ਕੋਈ ਮਰਨ। ਚਾਰ ਕੁ ਵਰਿਆਂ ਦੀ ਜ਼ਿੰਦਗੀ ਹੋਈ, ਸਾਰਿਆਂ ਨੂੰ ਪਛਾਣਨ ਲੱਗੇ, ਉਂਗਲਾਂ ਕਰ ਕਰਕੇ ਦੱਸਦਾ ਹੈ ਫਲਾਣਾ ਆ ਗਿਆ। 70 ਕੁ ਵਰਿਆਂ ਦਾ ਹੋਇਆ, ਪੁੱਛਦਾ ਹੈ ਸਿਆਣਿਆਂ ਨਹੀਂ ਕੌਣ ਆਇਆ, ਪੁੱਛਣਾ ਪੈਣਾ ਨਹੀਂ ਬਦਲ ਸਕੋਗੇ ਇਸ ਨੂੰ। ਜਵਾਨੀ ਦੀਆਂ ਦਲੀਜਾਂ ਛੂਹਣੇ ਆ, ਬੁਢੇਪਾ ਵੀ ਆਉਂਦਾ ਹੈ, ਨਾ ਜਵਾਨੀ ਪੁੱਛ ਕੇ ਆਈ ਹੈ ਤੇ ਨਾ ਬੁਢੇਪੇ ਨੇ, ਜਿੰਨੇ ਮਰਜ਼ੀ ਤੂੰ ਕੇਸਾਂ ਨੂੰ ਕਾਲਾ ਕਰੀ ਚੱਲ, ਤੇਰੇ ਕਾਲ ਖਨਾਉਣ ਨਾਲ ਜਵਾਨੀ ਪਰਤ ਨਹੀਂ ਆਉਣੀ, ਉਹ ਵਾਪਰ ਕੇ ਰਹਿਣਾ ਹੈ। ਥਾਕੇ ਨੈਣ ਸ਼੍ਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ ਜਰਾ ਹਾਕਦੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ। ਕੰਨ ਥੱਕ ਗਏ ਨੇ, ਅੱਖਾਂ ਥੱਕ ਗਈਆਂ ਨੇ, ਸਰੀਰ ਥੱਕ ਗਿਆ, ਨਹੀਂ ਥੱਕਿਆ ਅੰਦਰ ਦਾ ਹੰਕਾਰ ਨਹੀਂ ਥੱਕਿਆ, ਹੋਰ ਕੀ ਜਿਹੜਾ ਅਜੇ ਵੀ ਕਹਿੰਦਾ ਮਨ ਸੱਚਾ ਹੋਣਾ ਚਾਹੀਦਾ, ਮੰਨਣ ਨੂੰ ਰਾਜ਼ੀ ਨਹੀਂ, ਉਹ ਨਹੀਂ ਥੱਕਿਆ ਮਹਾਰਾਜ ਜੀ ਕਹਿੰਦੇ ਹੋਣਾ। ਸਾਡੇ ਘਰ 'ਚ ਬਾਣੀ ਪੜ੍ਹਨ ਦਾ ਆ ਵੀ ਮਕਸਦ ਹੈ, ਹੋਰ ਮਹਾਰਾਜ ਜੀ ਕਹਿੰਦੇ ਜਿਉਂ ਸੁਪਨਾ ਅਰ ਪੇਖਣਾ ਐਸੇ ਜੱਗ ਕਹੋ ਜਾਨ, ਸੁਪਨੇ ਦੇ ਵਿੱਚ ਮੈਂ ਵੇਖਿਆ ਘਰ ਬਣਿਆ, ਰਾਜਾ ਬਣ ਗਿਆ, ਨੌਕਰ ਚਾਕਰ ਮਿਲ ਗਏ, ਸੁੱਖ ਮਿਲ ਗਏ, ਅੱਖ ਖੁੱਲੀ ਕੁਛ ਵੀ ਨਹੀਂ ਸੀ, ਇਹ ਸੁੱਤੇ ਪਏ ਬੰਦ ਅੱਖ ਦਾ ਸੁਪਨਾ ਹੈ। ਇੱਕ ਸੁਪਨਾ ਖੁੱਲੀ ਅੱਖ ਦਾ ਹੈ, ਮਾਂ ਬਾਪ ਮਿਲੇ, ਪਰਿਵਾਰ ਮਿਲਿਆ, ਸੰਸਾਰ ਮਿਲਿਆ, ਕਾਰੋਬਾਰ ਮਿਲਿਆ, ਅੱਖ ਮੀਟੀ ਕੁਛ ਵੀ ਨਹੀਂ ਸੀ। ਇਸ ਸੱਚਾਈ ਤੋਂ ਜਾਣਨ ਲਈ ਸਾਡੇ ਘਰ 'ਚ ਕਥਾ ਕੀਰਤਨ ਗੁਰਬਾਣੀ ਇਹਦੇ ਤੋਂ ਜਾਣੂ ਹੋਣਾ। ਦੂਸਰੀ ਬੇਨਤੀ, ਕੁਝ ਲੋਕਾਂ ਦਾ ਵਿਚਾਰ ਕਿ ਦੇਖੋ ਜੀ ਜਨਮ ਤੇ ਬੱਚੇ ਨੂੰ ਸੂਤਕ ਚੰਬੜਿਆ ਹੋਇਆ, ਮਹਾਰਾਜ ਜੀ ਨੇ ਸਾਡੇ ਘਰ 'ਚ ਸਾਨੂੰ ਨਵੇਕਲਤਾ ਦਿੱਤੀ,
ਕਹਿਣ ਲੱਗੇ ਰੱਬ ਨੇ ਮਨੁੱਖ ਪੈਦਾ ਕੀਤਾ, ਇਹ ਸੂਤਕ ਕਿੱਥੋਂ ਆ ਗਿਆ? ਨਾਮ ਦੀ ਗੁੜਤੀ ਦਿੱਤੀ, ਕਿਉਂ? ਨਾਮ ਕੇ ਧਾਰੇ ਸਗਲੇ ਜਨ, ਜਿਹੜਾ ਪੈਦਾ ਹੀ ਨਾਮ ਤੋਂ ਹੋਇਆ ਉਹਨੂੰ ਸੂਤਕ ਕਿਵੇਂ ਚੰਬੜ ਗਿਆ? ਔਰ ਜਮਨੇ ਦੇ ਕੰਨਾਂ ਦੇ ਵਿੱਚ ਨਾਮ ਪਾਇਆ ਜਾਏ, ਸਿੱਖ ਮਾਂ ਨੇ ਪੰਜ ਬਾਣੀਆਂ ਜਾਂ ਪੰਜ ਪੌੜੀਆਂ ਜਾਂ ਪੰਜ ਵਾਰੀ ਮੂਲ ਮੰਤਰ ਗੁਰ ਮੰਤਰ ਦਾ ਜਪ ਕੀਤਾ, ਅੰਮ੍ਰਿਤ ਤਿਆਰ ਕੀਤਾ, ਉਹਦੀ ਰਸਨਾ ਤੇ ਲਾਇਆ, ਮਾਤਾ ਕੇ ਉਦਰ ਮੇਂ ਪ੍ਰਤਪਾਲ ਕਰੇ ਸੋ ਕਿਉਂ? ਮਾਤ ਗਰਭ ਮੈਂ ਆਪਣੇ ਸਿਮਰਨ ਦੇ ਤੈ ਤੂੰ ਰੱਖਣਹਾਰੇ। ਕਹਿੰਦੇ ਜਿਸ ਨਾਮ ਨੇ ਧੀਏ ਪੁੱਤਰ ਤੈਨੂੰ ਪੇਟ ਵਿੱਚ ਰੱਖਿਆ ਸੀ ਨਾ, ਆ ਜੰਮਦੇ ਨੂੰ ਮੈਂ ਫਿਰ ਨਾਮ ਦੇਣੀ। ਜਿਨ੍ਹਾਂ ਦਾ ਭਰਮ ਮੈਂ ਸੂਤਕ ਚੰਬੜਿਆ, ਇਹ ਸੂਤਕ ਉਤਰ ਜਾਏਗਾ। ਦੂਜਾ ਕਾਰਨ ਬਾਣੀ ਪੜਨ ਦਾ ਆ ਹੈ। ਉਦੋਂ ਅੱਗੇ ਚੇਤਨਤਾ ਜਾਗੀ, ਬਾਕੀ ਦੇ ਲੋਕ ਦੁਨਿਆਵੀ ਗਿਆਨ ਚ ਗਵਾਚਦੇ ਨੇ। ਸਿੱਖ ਮਾਂ ਕਹਿੰਦੀ ਜਪਜੀ ਸਾਹਿਬ ਚੇਤੇ ਕਰ, ਇਹ ਤੈਨੂੰ ਵਿਸਰਨਾ ਨਹੀਂ ਚਾਹੀਦਾ, ਵਿਆਹਣ ਯੋਗ ਹੋਏ। ਬਾਕੀ ਦੇ ਲੋਕਾਂ ਦਾ ਖਿਆਲ ਹੈ, ਇਹਦੀ ਕੁੰਡਲ ਨਹੀਂ ਮਿਲਾਉਣੀ, ਇਹਦੀ ਪੱਤਰੀ ਖੋਲਣੀ ਹੈ, ਇਹਦੀ ਜ਼ਿੰਦਗੀ ਚ ਸੁੱਖ ਆ ਜਾਣ। ਕੋਈ ਪੰਡਿਤ ਨੂੰ ਪੁੱਛਦਾ ਹੈ, ਕੋਈ ਕਿਸੇ ਪਖੰਡੀ ਬਾਬੇ ਨੂੰ ਪੁੱਛਦਾ, ਉਹ ਪੱਤਰੀਆਂ ਮਿਲਦੇ। ਪਰ ਸਿੱਖ ਕਹਿੰਦਾ, ਸਿੱਖ ਮਾਂ ਆਖਦੀ ਹੈ, ਗੁਰੂ ਆਖਦਾ ਹੈ, ਇੱਥੇ ਵੀ ਧਿਆਨ ਰੱਖਣਾ ਹੈ, ਨਿਮਣ ਸੋ ਅੱਖਰ ਖਵਣ ਗੁਣ ਜੇ ਬਾ ਮਣੀਆਂ ਮੰਤਰ। ਜਿਨ੍ਹਾਂ ਨੇ ਜ਼ੁਬਾਨ ਤੇ ਕੰਟਰੋਲ ਕਰ ਲਿਆ, ਕੰਨਾਂ ਤੇ ਕੰਟਰੋਲ ਕਰ ਲਿਆ, ਮਨ ਤੇ ਕੰਟਰੋਲ ਕਰ ਲਿਆ, ਉਹਨਾਂ ਦੇ ਘਰ ਦੇ ਵਿੱਚ ਕਦੇ ਕਲੇਸ਼ ਨਹੀਂ ਹੁੰਦਾ। ਸਾਨੂੰ ਸਤਿਗੁਰੂ ਜੀ ਨੇ ਇੱਥੇ ਵੀ ਨਾਮ ਦਿੱਤਾ, ਕਹਿਣ ਲੱਗੇ ਜੇ ਧੀ ਨੂੰ ਧੀ ਰੱਖਣਾ ਹੈ, ਨਹੁੰ ਨਹੀਂ ਬਣਾਉਣਾ। ਸੱਸ ਨੇ ਮਾਂ ਬਣਨਾ ਹੈ, ਜਵਾਈ ਨੇ ਪੁੱਤਰ ਬਣਨਾ ਹੈ, ਕੁੜਮ ਨੇ ਸੇਵਕ ਬਣਨਾ ਹੈ, ਭਰਾ ਨੇ ਸ਼ਰੀਕ ਬਣਨਾ ਹੈ, ਸਿੱਖ ਨੇ ਫਰਜ਼ ਅਦਾ ਕਰਨੇ ਨੇ। ਨਾਮ ਹੈ, ਜਪਜੀ ਸਾਹਿਬ ਚੜ੍ਹਾਈ ਕਰ ਗਏ। ਲੋਕਾਂ ਦਾ ਖਿਆਲ ਹੈ, ਇਹ ਜੀ ਪ੍ਰੇਤ ਬਣ ਗਿਆ, ਇਹਨੂੰ ਪੁੰਜੇ ਪਾਓ, ਇਹਨੂੰ ਇਸ਼ਨਾਨ ਕਰਾਓ, ਪਰ ਕੱਪੜੇ ਪਾੜ ਕੇ ਲਾਓ। ਉਦੋਂ ਬਾਅਦ ਨਵਾ ਦਿੱਤਾ, ਹੁਣ ਖੱਫਣ ਪਾਓ, ਫਿਰ ਇਹਦੇ ਪੈਰ ਘੁਮਾਓ, ਇਹ ਪ੍ਰੇਤ ਬਣ ਗਿਆ, ਮੜੀਆਂ ਵੱਲ ਨੂੰ ਕਰ ਦਿਓ, ਦੁਬਾਰੇ ਨਾ ਆ ਜਾਏ। ਭਰਮ ਘੜਾ ਭੰਨੋ, ਮਰੇ ਦੇ ਮੂੰਹ ਚ ਘਿਓ ਪਾਵਾਂਗੇ, ਇਹਦਾ ਦੀਵਾ ਜਗਾਵਾਂਗੇ, ਫਿਰ ਇਹਦੇ ਬਸਤਰ ਭਾਂਡੇ ਪੰਡਿਤ ਨੂੰ ਜਾਂ ਕਿਸੇ ਹੋਰ ਬਾਬੇ ਨੂੰ ਦਾਨ ਕਰਾਂਗੇ, ਇਹਨੂੰ ਉੱਥੇ ਮਿਲਦੇ ਆ, ਫਿਰ ਇਹਦੇ ਮੰਤਰ ਪੜਾਂਗੇ, ਸੱਚਖੰਡ ਜਾਊ। ਸਿੱਖ ਦਾ ਖਿਆਲ ਹੈ, ਅਸੀਂ ਜਿਉਂਦੇ ਜੀ ਸੱਚਖੰਡ ਵੇਖ ਲਿਆ, ਨਾ ਜਿਉਂਦੇ ਜੀ ਪ੍ਰੇਤ ਆ ਤੇ ਨਾ ਮਰ ਕੇ ਪ੍ਰੇਤ ਬਣਨਾ। ਸਿੱਖ ਕਹਿੰਦਾ ਅਕਾਲ ਚਲਾਣਾ ਕਰ ਗਏ, ਉਹਨੂੰ ਕਿਤੇ ਪੁੰਜੇ ਨਹੀਂ ਪਾਉਂਦਾ, ਬਰਾਦਰੀ ਦੇ ਵਿੱਚ ਕੱਪੜੇ ਪਾੜ ਕੇ ਨਹੀਂ ਲਾਉਂਦਾ। ਆ ਝੱਗਾ ਪਾੜ ਦਿੰਦੇ ਨੇ ਚੰਗੇ ਭਲੇ ਬਰਾਦਰੀ, ਆਪਣੇ ਅੰਦਰ ਹੀ ਬੇਇੱਜ਼ਤੀ ਨਰਾਦਰ ਕਰੀ ਜਾਂਦੇ। ਪਰ ਮੈਂ ਤੇ ਗੁਰਮਤਿ ਵਿੱਚ ਕਿਤੇ ਨਹੀਂ ਪੜਿਆ, ਕੋਈ ਕੱਪੜੇ ਨਹੀਂ ਪਾੜ ਕੇ ਲਾਏ। ਉਦੋਂ ਬਾਅਦ ਇਸ਼ਨਾਨ ਕਰਾਇਆ, ਕਹਿੰਦੇ ਕਿਸੇ ਖੱਫਣ ਦੀ ਲੋੜ ਨਹੀਂ, ਪ੍ਰੈਸ ਕਰਕੇ ਦਿਆਂਗੇ, ਬਜ਼ੁਰਗਾਂ ਦੀ ਜਾਂਦੀ ਵਾਰ ਦੀ ਮਿਲਣੀ ਹੈ, ਪ੍ਰੈਸ ਕਰਕੇ ਦਿਆਂਗੇ, ਨਵੀਂ ਦਸਤਾਰ ਲਿਆਵਾਂਗੇ, ਸੋਹਣਾ ਉਹਨਾਂ ਨੂੰ ਬਸਤਰ ਦਿਆਂਗੇ। ਪੈਰ ਨਹੀਂ ਘੁਮਾਉਣੇ, ਜਿਹਦੇ ਪੈਰਾਂ ਦੇ ਆਉਣ ਨਾਲ ਘਰ ਵਸਿਆ ਹੈ, ਉਹਦੇ ਪੈਰ ਬਾਹਰ ਨੂੰ ਕਿਉਂ, ਇੱਧਰ ਨੂੰ ਰੱਖਾਂ। ਸਾਡਾ ਪ੍ਰੇਤ ਨਹੀਂ, ਸਾਡਾ ਹੀ ਘੜਾ ਵੀ ਨਹੀਂ ਭੰਨਾਂਗੇ, ਮਰੇ ਦੇ ਮੂੰਹ ਚ ਘਿਓ ਨਹੀਂ, ਅਸੀਂ ਜਿਉਂਦੇ ਜੀ ਬਜ਼ੁਰਗਾਂ ਦੀ ਸੇਵਾ ਸੰਭਾਲ ਕਰਦੇ ਹਾਂ। ਲੋਕ ਦੇਵੀਆਂ ਮੰਦਰਾਂ ਚ ਲੱਭਦੇ ਨੇ, ਸਾਡੇ ਘਰ ਚ ਦੇਵੀਆਂ ਬੈਠੀਆਂ, ਧੀ ਭੈਣ ਪਤਨੀ ਮਾਂ ਪੀਰ ਤੇ ਦੇਵਤੇ ਬੈਠੇ ਨੇ, ਵੱਡੇ ਭਰਾ ਬੈਠੇ ਨੇ, ਪਿਓ ਬੈਠਾ ਹੈ, ਤਾਏ ਚਾਚੇ ਬੈਠੇ ਨੇ, ਇਹਨਾਂ ਤੋਂ ਵੱਡਾ ਕਿਹੜਾ ਪੀਰ ਹੋ ਸਕਦਾ। ਸਾਡਾ ਖਿਆਲ ਹੈ, ਗੁਰਮਤ ਆਖਦੀ ਜਿਉਂਦੇ ਜੀ ਵੀ ਅਸੀਂ ਬਾਣੀ ਪੜ੍ਹ ਕੇ ਜ਼ਿੰਦਗੀ ਸਫਲ ਕਰ ਲਈ, ਅੱਜ ਚੜ੍ਹਾਈ ਕਰ ਗਏ ਨੇ। ਕਹਿੰਦੇ ਜੇ ਮਰ ਕੇ ਵੀ ਸੱਚਖੰਡ, ਜਿਉਂਦੇ ਵੀ ਸੱਚਖੰਡ, ਨਾਮ ਕਰਕੇ ਬਾਣੀ ਕਰਕੇ ਹੈ, ਇਸ ਲਈ ਮਤ ਮੈਂ ਪਿੱਛੇ ਕੋਈ ਰੋਵ ਸੀ, ਸੋ ਮੈਂ ਮੂਲ ਨਾ ਪਾਇਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀ, ਹਰ ਹਰ ਕਥਾ ਪੜ੍ਹੇ ਪੁਰਾਣ ਜੀ। ਸਤਿਗੁਰਾਂ ਦੀ ਬਾਣੀ ਦੀ ਕਥਾ ਕਰਨੀ, ਬਾਣੀ ਦੀ ਵਿਚਾਰ ਕਰਨੀ, ਬਾਣੀ ਗਾਉਣੀ ਹੈ, ਇਹਦੋਂ ਬਿਨਾਂ ਦੂਜੀ ਗੱਲ ਨਹੀਂ ਕਰਨੀ। ਬੇਸ਼ੱਕ ਤੁਸੀਂ ਗੁਰਪੁਰਬ ਮਨਾਓ, ਬਰਸੀਆਂ ਮਨਾਓ, ਇਹ ਕਾਰਨ ਹੈ ਬਾਣੀ ਪੜ੍ਹਨ ਦਾ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਦਰ ਝਾਤ ਮਾਰੋ, ਇੱਕ ਓਅੰਕਾਰ ਤੋਂ ਲੈ ਕੇ 18-10-20 ਤੱਕ ਨਾਮ ਦੀ ਵਡਿਆਈ, ਨਾਮ ਦੀ ਮੰਗ, ਨਾਮ ਜਪਣ ਦੀ ਪ੍ਰੇਰਨਾ, ਹੋਰ ਤਾਂ ਕੁਛ ਨਹੀਂ ਹੈ। 10 ਗੁਰੂ ਸਾਹਿਬਾਨਾਂ ਦੀ ਜ਼ਿੰਦਗੀ ਇਤਿਹਾਸ ਪੜ੍ਹ ਕੇ ਦੇਖੋ, ਪਰਿਕਰਮਾ ਨਾਮ ਦੀਆਂ,
ਬਾਬਾ ਬੰਦਾ ਸਿੰਘ ਜੀ ਬਹਾਦਰ ਤੋਂ ਲੈ ਕੇ ਸ਼ਹੀਦ ਭਾਈ ਲਛਮਣ ਸਿੰਘ ਧਾਰੋਵਾਲੀ ਸਾਕਾ ਨਨਕਾਣਾ ਸਾਹਿਬ ਆ 1708 ਤੋਂ ਲੈ ਕੇ 1920 ਦਾ ਸਮਾਂ ਜਿਹੜਾ ਹੈ ਇਹਦੇ ਵਿੱਚ ਸਿੱਖ ਘੋੜਿਆਂ ਦੀਆਂ ਕਾਠੀਆਂ ਤੇ ਰਿਹਾ, ਟਿੱਡੋਂ ਭੁੱਖਾ ਪੈਰੋਂ ਨੰਗਾ, ਪਰ ਸਿੱਖ ਨੂੰ ਬਾਣੀ ਨਹੀਂ ਵਿਸਰੀ, ਨਾਮ ਨਹੀਂ ਵਿਸਰਿਆ। ਜੇ ਕਿਤੇ ਜੰਗਲਾਂ ਚੋਂ ਨਿਕਲ ਕੇ ਰਾਜ ਭਾਗ ਤੇ ਬੈਠਾ ਹੈ, ਨਾਮ ਉੱਥੇ ਵੀ ਨਹੀਂ ਵਿਸਰਿਆ। ਕਿਉਂ? ਜਿੱਦਣ ਪੈਦਾ ਹੋਏ ਸਾਂ ਨਾਮ ਤੋਂ, ਜਿੱਦਣ ਨਾਲ ਜਾਣਾ ਹੈ ਨਾਮ ਹੀ ਨਾਲ ਜਾਣਾ ਹੈ। ਇਸ ਲਈ ਬਹੁਤੀ ਖੁਸ਼ੀ ਮਿਲ ਗਈ ਉਛਾਲਾ ਕੋਈ ਨਹੀਂ, ਬਹੁਤੀ ਗਮੀ ਮਿਲ ਗਈ ਤੇ ਦੁੱਖ ਕੋਈ ਨਹੀਂ। ਨਾਮ ਤੋਂ ਟੁੱਟੇ ਹੋਏ ਲੋਕ ਖੁਸ਼ੀਆਂ ਦੇ ਵਿੱਚ ਭੰਗੜੇ ਪਾਉਂਦੇ ਹੋਏ ਹਾਰਟ ਅਟੈਕ ਕਰਵਾ ਬੈਠਦੇ ਨੇ ਤੇ ਗਮੀ ਦੇ ਵਿੱਚ ਕੌਮਾਂ 'ਚ ਪੈ ਕੇ ਮੌਤ ਦੇ ਮੂੰਹ 'ਚ ਪੈ ਜਾਂਦੇ। ਸਿੱਖ ਨਾਮ ਤੋਂ ਦੂਰ ਨਹੀਂ ਜਾਂਦਾ, ਨਾ ਗਮੀ ਕੌਮਾਂ 'ਚ ਪਹੁੰਚਾ ਸਕੀ, ਨਾ ਖੁਸ਼ੀ ਅਟੈਕ ਕਰ ਸਕੀ। ਨਾਮ, ਨਾਮ ਤੋਂ ਬਿਨਾਂ ਕੋਈ ਦੂਸਰੀ ਗੱਲ ਨਹੀਂ। ਸਾਡੇ ਬਜ਼ੁਰਗਾਂ ਨੂੰ ਨਾਮ ਨਹੀਂ ਵਿਸਰਿਆ। ਸ਼ਹੀਦੀ ਕਦੇ ਮਿਸਲਾਂ ਬਣੀਆਂ, ਕਦੇ ਸਿੱਖ ਰਾਜ ਬਣਿਆ, ਕਦੇ ਸ਼ਹੀਦ ਭਾਈ ਲਛਮਣ ਸਿੰਘ ਦੀ ਸ਼ਹੀਦੀ ਹੋਈ। ਆਓ, ਆਹ ਜਿਹੜੇ ਭੋਗ ਨੇ ਨਾ, ਕੀਰਤਨ ਸਮਾਗਮ ਨੇ, ਇਹਦਾ ਮਤਲਬ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਆਪਣੇ ਬਜ਼ੁਰਗਾਂ ਨੂੰ ਪੜ੍ਹੋ, ਉਹਨਾਂ ਨੂੰ ਵਾਚੋ, ਉਹਨਾਂ ਦੇ ਨਕਸ਼ੇ ਕਦਮ ਚੱਲੋ, ਉਹਨਾਂ ਨੂੰ ਜਿਉਂਦੇ ਰੱਖੋ। ਦੀਵਾ ਉਹ ਨਹੀਂ ਜਿਹੜਾ ਮੜੀ ਤੇ ਜਗਾਇਆ ਜਾਂਦਾ ਹੈ, ਦੀਵਾ ਉਹ ਹੈ ਬਜ਼ੁਰਗਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਸ਼ੁਰੂ ਕੀਤੀ ਹੋਈ ਸੇਵਾ ਪੀੜ੍ਹੀ ਦਰ ਪੀੜ੍ਹੀ ਚੱਲੇਗੀ। ਔਰ ਲੋਕ ਕਹਿਣ, ਪੁੱਤਰਾ ਤੂੰ ਧਨ ਨਹੀਂ, ਤੇਰਾ ਪਿਓ ਧਨ ਸੀ, ਆਹ ਜੱਗ ਦਾ ਦੀਵਾ, ਤੇਰੀ ਮਾਂ ਧਨ, ਇਹ ਜੱਗ ਦਾ ਦੀਵਾ, ਆਹ ਦੀਵੇ ਜਗਾ ਕੇ ਰੱਖਣੇ ਸਨ। ਆਪਣੇ ਆਪ ਨੂੰ ਪਛਾਣਨਾ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਬਜ਼ੁਰਗਾਂ ਨੂੰ ਯਾਦ ਕਰਦਿਆਂ ਆਹ ਕੁਝ ਸਿੱਖਣ ਵਾਸਤੇ ਬੈਠੇ ਹੋਏ। ਅਗਲੀ ਬੇਨਤੀ, ਜਿੱਥੋਂ ਤੱਕ ਪਿਓ ਦਾ ਸਵਾਲ ਹੈ ਨਾ, ਭਾਈ ਗੁਰਦਾਸ ਜੀ ਦਾ ਇੱਕ ਜ਼ਿਕਰ ਆਉਂਦਾ ਹੈ, ਕਹਿੰਦੇ ਅੰਬੀ ਜਿਹੜੀ ਹੈ ਨਾ ਉਹ ਅੰਬ ਨਹੀਂ ਹੋ ਸਕਦੀ, ਦੀਵਾ ਕਦੇ ਸੂਰਜ ਨਹੀਂ ਬਣ ਸਕਦਾ, ਛੱਪੜ ਸਮੁੰਦਰ ਨਹੀਂ ਹੋ ਸਕਦਾ, ਖੂਹ ਦਾ ਪਾਣੀ ਮੀਂਹ ਨਹੀਂ ਹੋ ਸਕਦਾ, ਚੰਦਨ ਦੀ ਬਰਾਬਰੀ ਬਨਸਪਤੀ ਨਹੀਂ ਕਰ ਸਕਦੀ, 33 ਕਰੋੜ ਦੇਵੀ ਦੇਵਤਾ ਗੁਰੂ ਦੀ ਬਰਾਬਰੀ ਨਹੀਂ ਕਰ ਸਕਦਾ। ਇਸੇ ਤਰ੍ਹਾਂ ਦੁਨੀਆ ਤੇ ਰਿਸ਼ਤੇਦਾਰ, ਆਂਢੀ ਗੁਆਂਢੀ ਪਿਓ ਦੀ ਬਰਾਬਰੀ ਨਹੀਂ ਜੇ ਕਰ ਸਕਦੇ, ਪਿਤਾ ਵਰਗਾ ਪਿਤਾ ਹੀ ਹੈ। ਔਰ ਵਿਦਵਾਨ ਕਹਿੰਦੇ ਨੇ, ਇੱਕ ਬੱਚਾ ਆਪਣੇ ਬਾਪੂ ਦੀ ਉਂਗਲ ਫੜੀ, ਮੇਲਾ ਵੇਖਣ ਤੁਰ ਪਿਆ। ਮੇਲੇ ਦੇ ਵਿੱਚ ਜਾ ਕੇ ਕਹਿੰਦਾ, ਬਾਪੂ ਖਿਡੌਣੇ ਬੜੇ ਚੰਗੇ ਨੇ, ਖਾਣ ਨੂੰ ਚੀਜ਼ਾਂ ਬਹੁਤ ਨੇ, ਪੰਘੂੜੇ ਨੇ, ਮੈਂ ਸਾਰੇ ਮੰਨਣੇ। ਬਾਪੂ ਕਹਿੰਦਾ, ਪੁੱਤਰਾ ਥੋੜਾ ਸਬਰ ਕਰ, ਦਿਨਾ ਹੈ। ਭੀੜ ਨੇ ਧੱਕਾ ਮਾਰਿਆ, ਬਾਪੂ ਦੀ ਬਾਂਹ ਛੁੱਟ ਗਈ, ਗਵਾਚ ਗਏ, ਵਿਛੜ ਗਏ। ਹੁਣ ਉਹ ਬੱਚਾ ਰੋਂਦਾ ਹੈ, ਕਿਸੇ ਸਿਆਣੇ ਸੱਜਣ ਨੇ ਕੁਛੜ ਚੁੱਕਿਆ, ਪੁੱਤਰਾ ਰੋ ਨਾ, ਆਹ ਮੈਂ ਤੈਨੂੰ ਪੰਘੂੜੇ ਤੇ ਚੜਾਉਣਾ, ਖਾਣ ਨੂੰ ਦਿੰਦਾ, ਕੋਈ ਖੇਡਣ ਨੂੰ ਲੈ ਦਿੰਦਾ। ਕਹਿੰਦਾ, ਕੁਛ ਨਹੀਂ ਚਾਹੀਦਾ ਬਾਪੂ, ਚਾਹੀਦਾ। ਕਹਿੰਦੇ, ਹੁਣ ਇਹ ਤਾਂ ਰੋ ਰੋ ਕੇ ਬਾਪੂ ਦੀ ਕੁਛੜ ਚਾਹ ਮੰਗ ਰਿਹਾ ਸੀ। ਕਹਿੰਦੇ, ਉਦੋਂ ਤਾਂ ਮੰਗ ਰਿਹਾ ਸੈਂ, ਬਾਪੂ ਨੇ ਗੱਲ ਨਾ ਲਾਇਆ ਹੋਇਆ ਸੀ। ਜਦੋਂ ਬਾਪੂ ਨੇ ਗੱਲ ਲਾਇਆ ਹੋਵੇ, ਮੇਲੇ ਵੀ ਚੰਗੇ ਲੱਗਦੇ ਨੇ। ਜਦੋਂ ਬਾਪੂ ਦੀ ਉਂਗਲ ਛੱਡ ਜਾਂਦੀ ਹੈ, ਛੁੱਟ ਜਾਂਦੀ, ਤੇ ਮੇਲੇ ਵੀ ਉਜੜ ਜਾਂਦੇ। ਪਿਓ ਵਰਗਾ ਪਿਆਰ ਕੋਈ ਦੂਜਾ ਨਹੀਂ ਦੇ ਸਕਦਾ। ਆ ਤਾਂ ਬੈਠਦੇ ਹਾਂ ਆਪਾਂ ਜੀ, ਬੈਠਣ ਦਾ ਮਕਸਦ ਆ, ਹੋਰ ਇਹਦਾ ਕੋਈ ਮਕਸਦ ਨਹੀਂ। ਬਾਣੀ ਬਾਣੀ ਸਤਿਗੁਰੂ ਰਹਿਮਤ ਕਰਨ, ਆਪਣੇ ਪਿਛੋਕੜ ਨੂੰ ਪਛਾਣੋ। ਅਤੇ ਮੈਂ ਵੀ ਸੁਣਿਆ, ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ, ਬਾਪੂ ਜੋਗਿੰਦਰ ਸਿੰਘ ਹੋਣੀ, ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕੀਤੀ, ਮਹਾਨ, ਕੋਈ ਘਰ ਬਾਰ ਨਹੀਂ ਵੇਖਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਾਣੀ say
अपनी पत से ती कर जाओ
ਧੰਨਵਾਦ ਭਾਈ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ, ਇੱਥੇ ਪਹੁੰਚੇ ਨੇ। ਆਓ ਕੀਰਤਨ ਦੇ ਨਾਲ ਜੁੜੀਏ। ਹਰ ਹਰ ਜਨ ਦੇ ਏਕ ਹੈ, ਹਰ ਹਰ ਜਨ ಗದನಿದ ಗದನಿದ ಮಮ ಗಮ ಗದ ಮಮ ಗಮ ಗದ
ਨਾਲ ਦੇ ਉਪਜ ਤਰੰਗ ਜੋ ਸ਼ਾਂਤ ਭਈ ਗੁਰ ਗੋ
अर्थ गोविंद है प्राण नाथ, हे प्राण नाथ गोविंद कृपा निधान जगत गुरु, जी कृपा
शरीर स्वास्थ्य खीन समय सिमरंत नानक राम दमोदर माध में राम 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 माधव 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 शरीर स्वस्थ खीन समय सिमरंत नानक राम शक करूं जे दूसर होए
आसमान में आने लहंग दरिया गुसल कर दें गुसल कर बूद कर फकर दान लाए चश्मे जहता मौजूद जहता जहता मौजूद अल्लाह पाक पाक है ओला
ऐसे गुर को बल बल जाइए, ऐसे गुर को बल बल जाइए, ऐसे गुर को बल बल जाइए, ऐसे गुर को बल बल जाइए। आप मुकत मोहितारे, आप मुकत मोहितारे, आप मुकत मोहितारे, आप मुकत मोहितारे। जी नारायण
ਸਾਰੇ ਮਿਲ ਜੁਲ ਕੇ ਸਤਿਗੁਰਾਂ ਦੀ ਉਸਤਤ ਕਰਦੇ ਹੋਏ ਇਹਨਾਂ ਪੰਕਤੀਆਂ ਦਾ ਗਾਇਨ ਕਰੀਏ, ਫਿਰ ਸਮਾਪਤੀ ਹੈ। ਕੋਈ ਰਸਨਾ ਵਾਂਝੀ ਨਾ ਰਹੇ, ਜਿਨ੍ਹਾਂ ਨੇ ਹਾਜ਼ਰੀ ਨਹੀਂ ਲਵਾਈ ਅਜੇ ਤੱਕ ਉਹ ਵੀ ਹਾਜ਼ਰੀ ਲਵਾਓ। ਐਸੇ ਗੁਰ ਕੋ ਬਲ ਬਲ ਜਾਈਏ, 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 ਆਪ ਮੁਕਤ ਮੋਹਿ ਤਾਰੇ, ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਪਿਆਰ ਨਾਲ ਬੈਠ ਕੇ ਸਤਿਗੁਰ ਦੀ ਕੀਰਤੀ ਕੀਤੀ, ਉਸਤਤ ਕੀਤੀ, ਸ਼੍ਰਵਣ ਕੀਤਾ ਮਾਲਕ ਦੀ ਬਾਣੀ ਨੂੰ। ਸਮੂਹ ਪ੍ਰਬੰਧਕ ਵੀਰਾਂ ਦਾ, ਕੁਛ ਵਿਛੜੀ ਹੋਈ ਰੂਹ ਦਾ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਸਾਰੇ ਮਿਲ ਜੁਲ ਬੈਠੇ ਹਾਂ, ਸਰਦਾਰ ਜੋਗਿੰਦਰ ਸਿੰਘ ਜੀ, ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਹਨ ਜਿਹੜੇ ਸਮਾਜ ਨੂੰ ਬਹੁਤ ਕੁਛ ਦੇ ਕੇ ਜਾਂਦੇ ਹਨ, ਜਿਹੜੇ ਸਮਾਜ ਦੇ ਵਿੱਚ ਬਹੁਤ ਮਾਣ ਪ੍ਰਾਪਤ ਕਰਦੇ ਹਨ, ਬਹੁਤ ਇੱਜ਼ਤ ਪ੍ਰਾਪਤ ਕਰਦੇ ਹਨ। ਸਭ ਤੋਂ ਵੱਡਾ ਗਹਿਣਾ ਹੁੰਦਾ ਹੈ ਮਾਣ ਪ੍ਰਾਪਤ ਕਰਨਾ, ਇੱਜ਼ਤ ਪ੍ਰਾਪਤ ਕਰਨਾ। ਨਹੀਂ ਤਾਂ ਕਈ ਸੰਸਾਰ ਦੇ ਵਿੱਚ ਆਉਂਦੇ ਹਨ, ਕੁਝ ਵੀ ਨਹੀਂ ਕਰਦੇ, ਕੋਈ ਸੇਵਾ ਨਹੀਂ, ਕੋਈ ਉੱਦਮ ਉਪਰਾਲਾ ਨਹੀਂ, ਜਿੱਦਾਂ ਆਏ ਉੱਦਾਂ ਹੀ ਚਲੇ ਗਏ, ਸਮਾਜ ਉਹਨਾਂ ਨੂੰ ਭੁੱਲ ਜਾਂਦਾ ਹੈ। ਯਾਦ ਸਿਰਫ ਉਹਨਾਂ ਨੂੰ ਕੀਤਾ ਜਾਂਦਾ ਹੈ ਜਿਹੜੇ ਮਹਾਨ ਸੇਵਾਵਾਂ ਕਰਦੇ ਹਨ, ਕੁਝ ਕਰਕੇ ਜਾਂਦੇ ਹਨ। ਉਸ ਪਵਿੱਤਰ ਆਤਮਾ, ਉਸ ਪਵਿੱਤਰ ਰੂਹ ਦੀ ਯਾਦ ਅਸੀਂ ਮਨਾ ਰਹੇ ਹਾਂ। ਸਤਿਗੁਰ ਕਿਰਪਾ ਕਰਨ ਪਰਿਵਾਰ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ, ਬਾਣੀ ਨਾਲ ਪਿਆਰ, ਸਵਾਸ ਸਵਾਸ ਸਿਮਰਨ ਦੀ ਦਾਤ, ਸੇਵਾ ਦੀ ਦਾਤ ਹੋਰ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜੇ ਰਹਿਣ। ਸਮੂਹ ਪ੍ਰਬੰਧਕ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਭੁੱਲ ਚੁੱਕ ਦੀ ਖਿਮਾ, ਫਤਿਹ ਦੀ ਸਾਂਝ ਕਰੀਏ ਜੀ, ਸਾਰੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰੋਗਰਾਮ ਨੂੰ ਸਿਰੇ ਚੜ੍ਹਾਉਣ ਵਿੱਚ ਜਿਨ੍ਹਾਂ ਵੀਰਾਂ ਜਥੇਬੰਦੀਆਂ ਨੇ ਸਾਡਾ ਸਾਥ ਦਿੱਤਾ ਹੈ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ ਚਾਹਾਂਗੇ। ਇਤਨੇ ਵੱਡੇ ਪੱਧਰ 'ਤੇ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਅਕਾਲੀ ਕੌਰ ਸਿੰਘ ਨਗਰ ਤੋਂ ਜਿਨ੍ਹਾਂ ਨੇ ਜੋੜਿਆਂ ਦੀ ਸੰਭਾਲ ਕੀਤੀ ਹੈ, ਬੰਧੂ ਰੱਖ ਅਤੇ ਲੰਗਰ ਵਿਲੇਜ ਦੇ ਪਿੰਡ ਤੋਂ ਇੱਥੇ ਵੀਰ ਆਏ ਨੇ, ਉਸ ਤੋਂ ਉਪਰੰਤ ਆਰ ਪੀ ਸਾਊਂਡਸ ਵਾਲਿਆਂ ਦਾ, ਉਹਨਾਂ ਦਾ ਵੀ ਧੰਨਵਾਦ। ਸਾਡੇ ਕੋਲ ਲਾਈਫ ਟੀ ਵੀ ਚੈਨਲ ਦੇ ਇੱਥੇ ਮਾਧਿਅਮ ਉਹਨਾਂ ਦਾ ਚੈਨਲ ਆਇਆ ਹੋਇਆ ਹੈ, ਉਹਨਾਂ ਦਾ ਧੰਨਵਾਦ। ਉਸ ਤੋਂ ਉਪਰੰਤ ਸਾਡੇ ਪਾਸ ਦਰਦੀ ਜੀ ਨੇ, ਜਗਜੀਤ ਸਿੰਘ ਜੀ ਦਰਦੀ, ਜਿਹੜੇ ਚੇਅਰਮੈਨ ਨੇ ਚੜ੍ਹਦੀ ਕਲਾ ਟਾਈਮਸ ਟੀ ਵੀ ਦੇ, ਅੰਮ੍ਰਿਤਪਾਲ ਸਿੰਘ ਜੀ ਦਰਦੀ, ਜਿਹੜੇ ਚੀਫ ਬੀਰੂ ਨੇ ਦਿੱਲੀ ਤੋਂ, ਆਓ ਉਹਨਾਂ ਸਾਰਿਆਂ ਨੂੰ ਸਨਮਾਨਿਤ ਕਰਦੇ ਹੋਏ। ਨਾਲ ਹੀ ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਝਾਈ ਜੀ ਜਿਨ੍ਹਾਂ ਨੇ ਇਸ ਗੁਰਦੁਆਰੇ ਦੇ ਵਿੱਚ ਸ਼ੁਰੂ ਸ਼ੁਰੂ ਵਿੱਚ ਉਹਨਾਂ ਦਾ ਬੜਾ ਸਹਿਯੋਗ ਰਿਹਾ ਹੈ, ਉਹ ਸਾਡੇ ਵਿੱਚ ਨਹੀਂ ਨੇ। ਹੋਰ ਹੀ ਕਈ ਵੀਰ ਸਾਨੂੰ ਵਿਛੋੜਾ ਦੇ ਚੁੱਕੇ ਹੋਏ ਨੇ, ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਸੋ ਚੇਅਰਮੈਨ ਸਾਹਿਬ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸਰਦਾਰ ਜੋਗਿੰਦਰ ਸਿੰਘ ਜੀ ਦਾ, ਬੇਸ਼ੱਕ ਉਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ, ਪਰ ਉਹਨਾਂ ਦਾ ਪਰਿਵਾਰ ਜਿਸ 'ਤੇ ਮਹਾਰਾਜ ਦੀ ਕਿਰਪਾ ਹੈ, ਬਿਲਕੁਲ ਉਹਨਾਂ ਹੀ ਪੂਰਨਿਆਂ 'ਤੇ ਚੱਲ ਰਹੇ ਨੇ, ਜਿਹੜੀ ਲਈ ਚੇਅਰਮੈਨ ਸਾਹਿਬ ਨੇ ਪਾਈ ਹੈ। ਆਓ ਇਹਨਾਂ ਨੂੰ ਸਨਮਾਨਿਤ ਕਰਨ ਤੋਂ ਬਾਅਦ ਉਪਰੰਤ ਭਾਈ ਸਾਹਿਬ ਜੀ, ਭਾਈ ਗਗਨਦੀਪ ਸਿੰਘ ਜੀ ਆਓ, ਉਹਨਾਂ ਦਾ ਚੇਅਰਮੈਨ ਸਾਹਿਬ ਅਮਰਜੀਤ ਜੀ ਉਹਨਾਂ ਦਾ ਸਵਾਗਤ ਕਰਨਗੇ, ਸਨਮਾਨ ਕਰਨਗੇ। ਬੋਲੇ ਸੋਨਿਹਾਲ, ਅਕਾਲੀ ਕੌਰ ਸਿੰਘ ਨਗਰ ਤੋਂ ਉਹਨਾਂ ਦੀ ਜਥੇਬੰਦੀ ਦੇ ਪ੍ਰਧਾਨ ਸਾਡੇ ਪਾਸ ਆਏ ਹੋਏ ਨੇ, ਨਿੱਜੂ ਸਿੰਘ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਇਹ ਸੇਵਾ ਨਿਭਾਈ ਹੈ, ਬੰਧੂ ਰੱਖ ਅਤੇ ਲੰਗਰ, ਬੰਧੂ ਰੱਖ ਤੋਂ ਵੀ ਸਾਡੇ ਵੀਰ ਆਏ ਨੇ ਨੌਜਵਾਨ, ਜਿਨ੍ਹਾਂ ਨੇ ਸੇਵਾ ਨਿਭਾਈ ਹੈ। ਪੁਰੀ ਸਾਹਿਬ ਜੇ ਬਿਜਲੀ ਦੇ, ਜਿਨ੍ਹਾਂ ਨੇ ਬਿਜਲੀ ਦੇ ਸਾਰਾ ਪ੍ਰਬੰਧ ਕੀਤਾ ਹੈ, ਉਹ ਵੀ ਇੱਥੇ ਆਉਣ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ। ਬੋਲੇ ਸੋਨਿਹਾਲ, ਪੁਰੀ ਜੀ ਇੰਜੀਨੀਅਰ ਸਾਹਿਬ,
ਬੋਲੇ ਸੋ ਨਿਹਾਲ। ਮੁੜ ਇੱਕ ਵਾਰੀ ਫਿਰ ਸਾਰੀ ਸੰਗਤ ਦਾ ਧੰਨਵਾਦ। ਇਸ ਤੋਂ ਪਹਿਲਾਂ ਕਿ ਪ੍ਰਧਾਨ ਸਾਹਿਬ ਜੀ ਵੀ ਦੋ ਮਿੰਟ ਆਪਣੇ ਵਿਚਾਰ ਰੱਖਣਾ ਚਾਹੁਣ, ਜੇ ਮੈਂ ਬੇਨਤੀ ਕਰਾਂਗਾ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਜੀ ਨੂੰ, ਉਹ ਵੀ ਦੋ ਮਿੰਟ ਆ ਜਾਣ। ਸਾਧ ਸੰਗਤ ਜੀ, ਆਪ ਜਾਣੂ ਹੀ ਹੋ ਕਿ ਅੱਜ ਜਿਹੜਾ ਪ੍ਰੋਗਰਾਮ ਹੈ ਸਾਡੇ ਐਕਸ ਚੇਅਰਮੈਨ ਸਰਦਾਰ ਜੋਗਿੰਦਰ ਸਿੰਘ ਦੇ ਦੀ ਤਰਫੋਂ, ਉਹਨਾਂ ਦੇ ਪਰਿਵਾਰ ਨੇ, ਸਰਦਾਰ ਅਮਰਜੀਤ ਸਿੰਘ ਸਮੁੱਚੇ ਪਰਿਵਾਰ ਨੇ ਲਿਖਿਆ ਸੀ। ਬੜੇ ਅੱਛੇ ਢੰਗ ਨਾਲ ਸਾਡੇ ਪਾਸ ਜਿਹੜੇ ਕੀਰਤਨੀ ਜਥੇ ਆਏ ਸੀ ਉਹਨਾਂ ਨੇ ਬੜੇ ਹੀ ਅੱਛੇ ਢੰਗ ਨਾਲ ਇਸ ਪ੍ਰੋਗਰਾਮ ਨੂੰ ਚਲਾਇਆ ਹੈ। ਔਰ ਸਾਡੇ ਪਾਸ ਜਿਹੜੇ ਟਾਈਮ ਟੀ ਵੀ ਦੇ ਮੈਨੇਜਮੈਂਟ ਸੀ ਉਹਨਾਂ ਨੇ ਵੀ ਅੱਛੇ ਢੰਗ ਨਾਲ ਆਪਣਾ ਸਹਿਯੋਗ ਦਿੱਤਾ ਹੈ। ਔਰ ਸਾਧ ਸੰਗਤ ਜੀ, ਜਿਹੜੇ ਬਾਹਰੋਂ ਜੋੜੇ ਘਰ ਵਾਸਤੇ ਔਰ ਲੰਗਰ ਵਾਸਤੇ ਕੁਛ ਅਸੀਂ ਆਦਮੀ ਮੰਗਵਾਏ ਸੀ, ਉਹਨਾਂ ਵੀ ਬੜਾ ਅੱਛਾ ਸਹਿਯੋਗ ਦਿੱਤਾ ਹੈ। ਇਸੇ ਤਰ੍ਹਾਂ ਬਾਹਰੋਂ ਸੰਗਤਾਂ ਆਈਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸੰਗਤ ਨਾਲ ਹੀ ਇਹ ਪ੍ਰੋਗਰਾਮ ਚੱਲਦੇ ਹਨ ਅਤੇ ਇਹਨਾਂ ਦਾ ਬਹੁਤ ਬਹੁਤ ਦਿਲੋਂ ਪਰਿਵਾਰ ਦੀ ਤਰਫੋਂ, ਸਾਡੀ ਤਰਫੋਂ ਬਹੁਤ ਬਹੁਤ ਧੰਨਵਾਦ। ਅਤੇ ਬਾਲੀ ਸਾਹਿਬ, ਸਾਡੇ ਸਖਤੀ ਸਾਹਿਬ ਸੁਰਿੰਦਰ ਸਿੰਘ ਬਾਲੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਸਟੇਜ ਨੂੰ ਅੱਛੀ ਤਰ੍ਹਾਂ ਢੰਗ ਨਾਲ ਚਲਾਇਆ ਹੈ। ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਆਣ ਕੇ ਆਪਣੇ ਦਰਸ਼ਨ ਦੇਣ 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 ਔਰ ਇਸ ਤੋਂ ਬਾਅਦ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਬਾਲੀ ਸਾਹਿਬ ਅੱਗੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।